ਸਾਨੂੰ ਇੱਕ ਲੌਲੀ ਪੌਪ ਦੇ ਨਾਂ ਤੇ 2001 ਤੋਂ ਜਿਹੜਾ 1-2% ਜਿਹੜਾ ਰਿਜ਼ਰਵੇਸ਼ਨ ਲੰਘੜਾ ਕੋਟਾ ਨੂੰ ਅਸੀਂ ਕਹਿੰਦੇ ਉਹ ਮਿਲਦਾ ਸੀਗਾ। ਭਗਵੰਤ ਮਾਨ ਸਰਕਾਰ ਨੇ ਆ ਕੇ ਉਹ ਸਾਡਾ ਜਿਹੜਾ ਬਣਦਾ ਹੈ ਕੋਟਾ ਸੀ ਉਹ ਜਿਹੜਾ ਖਤਮ ਕਰ ਦਿੱਤਾ, ਜਿਹਦੇ ਤਹਿਤ 210 ਬੱਚਿਆਂ ਨੂੰ ਅਪਾਇੰਟਮੈਂਟ ਲੈਟਰ ਵੀ ਮਿਲੇ ਹੋਏ ਆ। ਅਪਾਇੰਟਮੈਂਟ ਲੈਟਰ ਮਿਲਣ ਦੇ ਬਾਵਜੂਦ ਵੀ ਉਹਨਾਂ ਬੱਚਿਆਂ ਨੂੰ ਜੁਆਇਨ ਨਹੀਂ ਕਰਵਾ ਰਹੇ। ਪੂਰੇ ਇੰਡੀਆ ਦੇ ਵਿੱਚ ਰਾਈਟ ਟੂ ਐਜੂਕੇਸ਼ਨ ਐਕਟ ਹੈ ਜਿਹੜਾ ਪੂਰੇ ਇੰਡੀਆ 'ਤੇ ਲਾਗੂ ਹੈ, ਪਰ ਪੰਜਾਬ ਸਰਕਾਰ ਲਾਗੂ ਨਹੀਂ ਕਰ ਰਹੀ। ਕਹਿੰਦੇ ਅੰਨਾ ਵੰਡੇ ਸ਼੍ਰੇਣੀਆਂ ਮੁੜ ਮੁੜੇ ਆਪਣੀਆਂ ਸਾਡੇ ਬਾਜ਼ੀਗਰ ਹੈ ਭਾਈਚਾਰੇ ਦੇ ਵਿੱਚੋਂ ਇੱਕ ਮਾਲਵੇ ਦੇ ਵਿੱਚ ਇੱਕ ਡੇਟ ਦਿੱਤੀ ਕਾਂਗਰਸ ਨੇ, ਪਿਛਲੀ ਵਾਰ ਦੂਜੀ ਦੇ ਦਿੱਤੀ, ਆਮ ਆਦਮੀ ਨੇ ਇੱਕ ਡੇਟ ਦੇ ਦਿੱਤੀ, ਆਹ ਮਾਝਾ ਰੋਟਾ ਸਾਰਾ ਖਾਲੀ ਪਿਆ। ਸਰਕਾਰ ਸਾਡੇ ਕੰਮ ਕਰੇ, ਅਸੀਂ ਸਰਕਾਰ ਨਾਲ ਨਹੀਂ ਕਰਦੀ, ਸਾਡੇ ਕੋਲ ਝੰਡਾ ਵੀ ਆਪਣਾ, ਸਾਡੇ ਕੋਲ ਡੰਡਾ ਵੀ ਆਪਣਾ। ਪਹਿਲਾਂ ਦੇਸ਼ ਵਿਦੇਸ਼ ਵਸਦੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਮੀਡੀਆ ਦਾ ਕਿ ਤੁਸੀਂ ਸਾਡੇ ਅੱਜ ਰੂਬਰੂ ਹੋਏ ਹੋ। ਵੀਰ ਜੀ, ਸਾਡੇ ਦੇ ਅੱਜ ਦੀ ਮੀਟਿੰਗ ਦਾ ਜਿਹੜਾ ਏਜੰਡਾ ਸੀਗਾ ਉਹ ਇਹ ਸੀ ਕਿ ਸਾਡੀ ਕੌਮ ਹੈ ਜਿਹੜੀ ਬਾਜ਼ੀਗਰ ਭਾਈਚਾਰਾ ਇਹ ਵਿਮੁਕਤ ਜਾਤੀਆਂ ਦੇ ਵਿੱਚ ਆਉਂਦਾ, ਔਰ ਵਿਮੁਕਤ ਜਾਤੀਆਂ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਇਗਨੋਰ ਕੀਤਾ ਹੋਇਆ, ਚਾਹੇ ਉਹ ਕੇਂਦਰ ਸਰਕਾਰ ਹੋਵੇ ਅਤੇ ਚਾਹੇ ਪੰਜਾਬ ਸਰਕਾਰ ਹੋਵੇ। ਸਾਡੀ ਕੌਮ ਭਾਵੇਂ ਆਰਥਿਕ ਪੱਖ ਤੋਂ ਜਾਣ ਕੇ ਸਟਰੋਂਗ ਹੋ ਗਈ, ਪਰ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਮੰਗਾਂ ਤੋਂ ਅਸੀਂ ਬਾਂਝੇ ਹਾਂ। ਬਾਜ਼ੀਗਰ ਬੰਜਾਰਾ ਸਮਾਜ ਸੰਘਰਸ਼ ਕਮੇਟੀ ਇੱਧਰ ਮਾਝਾ ਦੁਆਬਾ ਦੀ ਪੂਰੀ ਜੁੰਟ ਨਾਲ ਖੜੀ ਹੈ, ਸਾਡੀ ਜੁੰਟ ਬਣੀ ਹੋਈ ਆ, ਪੂਰੀ ਇੱਕ ਕਮੇਟੀ ਆ ਜਿਹੜੀ 21 ਮੰਗਾਂ ਨੂੰ ਲੈ ਕੇ ਅਸੀਂ ਆਪਣਾ ਸੰਘਰਸ਼ ਕਰ ਰਹੇ ਹਾਂ, ਜਿਹਦੇ ਵਿੱਚੋਂ 4 ਮੰਗਾਂ ਅਸੀਂ ਪੂਰੀਆਂ ਕਰਵਾ ਚੁੱਕੇ ਹਾਂ। ਸਭ ਤੋਂ ਵੱਡਾ ਸਾਡਾ ਮੇਨ ਮਕਸਦ ਹੈ ਜਿਹੜਾ ਉਹ ਸਾਡਾ ਕੋਟਾ, ਰਿਜ਼ਰਵੇਸ਼ਨ ਕੋਟਾ, ਵਿਮੁਕਤ ਜਾਤੀਆਂ ਨੂੰ ਸ਼ਡਿਊਲ ਟ੍ਰਾਈਬ ਦਾ ਜਿਹੜਾ ਦਰਜਾ ਮਿਲਿਆ ਹੋਇਆ ਤੇ ਮਿਲਣਾ ਚਾਹੀਦਾ, ਉਹਨੂੰ ਸਰਕਾਰ ਲਾਗੂ ਨਹੀਂ ਕਰ ਰਹੀ, ਪੰਜਾਬ ਸਰਕਾਰ ਲਾਗੂ ਨਹੀਂ ਕਰ ਰਹੀ, ਜਾਂ ਕੇਂਦਰ ਸਰਕਾਰ ਉਹਨੂੰ ਹਰੀ ਝੰਡੀ ਨਹੀਂ ਦੇ ਰਹੀ। ਸੋ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸ਼ਡਿਊਲ ਟ੍ਰਾਈਬ ਕੀਤਾ ਜਾਵੇ, ਉਹਦੇ ਨਾਲ ਸਾਡਾ ਜਿਹੜਾ 10% ਕੋਟਾ ਬਣਦਾ ਉਹਦੇ ਤਹਿਤ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਪਰ ਪੰਜਾਬ ਸਰਕਾਰ ਸਾਡੇ ਨਾਲ ਕੀ ਕਰਦੀ ਹੈ, ਸਾਨੂੰ ਇੱਕ ਲੌਲੀ ਪੌਪ ਦੇ ਨਾਂ ਤੇ 2001 ਤੋਂ ਜਿਹੜਾ 1-2% ਜਿਹੜਾ ਰਿਜ਼ਰਵੇਸ਼ਨ ਲੰਘੜਾ ਕੋਟਾ ਉਹਨੂੰ ਅਸੀਂ ਕਹਿੰਦੇ ਉਹ ਮਿਲਦਾ ਸੀਗਾ, ਪਰ ਭਗਵੰਤ ਮਾਨ ਸਰਕਾਰ ਨੇ ਆ ਕੇ ਉਹ ਸਾਡਾ ਜਿਹੜਾ ਬਣਦਾ ਹੈ ਕੋਟਾ ਸੀ ਉਹ ਜਿਹੜਾ ਖਤਮ ਕਰ ਦਿੱਤਾ, ਜਿਹਦੇ ਤਹਿਤ 210 ਬੱਚਿਆਂ ਨੂੰ ਅਪਾਇੰਟਮੈਂਟ ਲੈਟਰ ਵੀ ਮਿਲੇ ਹੋਏ ਆ। ਅਪਾਇੰਟਮੈਂਟ ਲੈਟਰ ਮਿਲਣ ਦੇ ਬਾਵਜੂਦ ਵੀ ਉਹਨਾਂ ਬੱਚਿਆਂ ਨੂੰ ਜੁਆਇਨ ਨਹੀਂ ਕਰਵਾ ਰਹੇ ਕਬੀਲਿਆਂ ਦੇ। ਸਾਡੇ ਬੱਚਿਆਂ ਦੀ ਪੜ੍ਹਾਈ ਹੈ ਜਿਹੜੇ ਸਾਨੂੰ ਉੱਧਰ RTE ਐਕਟ ਹੈ ਜੀ, ਇਕੱਲਾ RTE ਐਕਟ ਪੂਰੇ ਇੰਡੀਆ ਦੇ ਵਿੱਚ ਰਾਈਟ ਟੂ ਐਜੂਕੇਸ਼ਨ ਐਕਟ ਹੈ ਜਿਹੜਾ ਪੂਰੇ ਇੰਡੀਆ 'ਤੇ ਲਾਗੂ ਹੈ, ਪਰ ਪੰਜਾਬ ਸਰਕਾਰ ਲਾਗੂ ਨਹੀਂ ਕਰ ਰਹੀ। ਕਿਉਂ? ਕਿਉਂਕਿ ਸਾਡੇ ਲੋਕ ਪੜ੍ਹ ਜਾਣਗੇ, ਸਾਡੇ ਬੱਚੇ ਪੜ੍ਹ ਜਾਣਗੇ, ਉੱਚ ਡਿਗਰੀਆਂ 'ਤੇ ਚਲੇ ਜਾਣਗੇ। ਸਾਨੂੰ ਉੱਧਰ ਵੀ ਪੰਜਾਬ ਸਰਕਾਰ ਨੂੰ ਚਾਹੀਦਾ ਕਿ RTE ਦੇ ਐਕਟ ਦੇ ਤਹਿਤ ਸਾਡੇ ਬੱਚਿਆਂ ਨੂੰ ਐਡਮਿਸ਼ਨ ਦੇਵੇ, ਜਿੰਨੀ ਸਾਡੀ ਉੱਥੇ 25% ਰਿਜ਼ਰਵੇਸ਼ਨ ਹੈ। ਜੇ ਕਿਸੇ ਵੱਡੇ ਸਕੂਲ ਦੇ ਵਿੱਚ 1000 ਬੱਚਾ ਪੜ੍ਹਦਾ ਤਾਂ ਉੱਥੇ 250 ਬੱਚਾ ਸਾਡਾ ਜਾਂਦਾ, ਪਰ ਇੱਕ ਵੀ ਸੀਟ ਸਾਨੂੰ ਨਹੀਂ ਦੇ ਰਹੇ। ਸਾਨੂੰ ਰਾਈਟ ਟੂ ਐਜੂਕੇਸ਼ਨ ਦਾ ਅਧਿਕਾਰ ਦੇਣ, ਸਾਨੂੰ ਸ਼ਡਿਊਲ ਟ੍ਰਾਈਬ ਕਰਨ, ਜਿਨ੍ਹਾਂ ਦੇ ਇਹਨਾਂ ਨੂੰ ਸ਼ਡਿਊਲ ਟ੍ਰਾਈਬ ਨਹੀਂ ਕਰਦੇ ਸਾਡਾ 2% ਕੋਟਾ ਜਿਹੜਾ ਉਹ ਦੇਣ। ਸਭ ਤੋਂ ਵੱਡੀ ਗੱਲ ਰਾਜਨੀਤਿਕ ਪਾਸੇ, ਰਾਜਨੀਤੀ ਵਾਲੇ ਪਾਸੇ, ਸਾਡਾ ਜਿਹੜਾ ਸੰਗਠਨ ਹੈ ਨੋਨ ਪੋਲੀਟੀਕਲ ਸੰਗਠਨ ਹੈ, ਪਰ ਸਾਡਾ ਭਾਈਚਾਰਾ ਹਰੇਕ ਪਾਰਟੀ ਦੇ ਨਾਲ ਜੁੜਿਆ ਹੋਇਆ। ਸਾਨੂੰ ਜਦੋਂ ਕਹਿੰਦੇ ਅੰਨਾ ਵੰਡੇ ਸ਼੍ਰੇਣੀਆਂ ਮੁੜ ਮੁੜੇ ਆਪਣੀਆਂ, ਸਾਡੇ ਬਾਜ਼ੀਗਰ ਹੈ ਭਾਈਚਾਰੇ ਦੇ ਵਿੱਚੋਂ, ਇੱਕ ਮਾਲਵੇ ਦੇ ਵਿੱਚ ਇੱਕ ਡੇਟ ਦਿੱਤੀ ਕਾਂਗਰਸ ਨੇ, ਪਿਛਲੀ ਵਾਰ ਦੂਜੀ ਦੇ ਦਿੱਤੀ, ਆਮ ਆਦਮੀ ਨੇ ਇੱਕ ਡੇਟ ਦੇ ਦਿੱਤੀ, ਆਹ ਮਾਝਾ ਦੁਆਬਾ ਸਾਰਾ ਖਾਲੀ ਪਿਆ। ਇੱਧਰ ਆਰਥਿਕ ਪੱਖ ਵੀ ਸਟਰੋਂਗ ਆ, ਬੱਚਿਆਂ ਕੋਲ ਪੜ੍ਹੇ ਵੀ ਨੇ, ਵਧੀਆ ਲੀਡਰ ਵੀ ਨੇ, ਇੱਧਰ ਪਾਸੇ ਸਾਨੂੰ ਕਿਰਪਾ ਕਿਉਂ ਨਹੀਂ ਦਿੰਦੇ? ਅਸੀਂ ਹਰੇਕ ਪਾਰਟੀ ਨੂੰ ਮੰਗ ਕਰਦੇ ਹਾਂ ਕਿ ਇਸ ਵਾਰ ਘੱਟੋ ਘੱਟ ਵਿਧਾਨ ਸਭਾ ਦੇ ਵਿੱਚ ਸਾਡੀਆਂ 3-3 ਸੀਟਾਂ ਅਗਰ ਦੇਣੇ ਨੇ, ਹਰੇਕ ਪਾਰਟੀ ਸਾਨੂੰ 3-3 ਸਾਡੇ ਉਮੀਦਵਾਰ ਲਾਂਚ ਕਰੇ, ਨਹੀਂ ਤਾਂ ਅਸੀਂ ਆਪਣੇ ਤੌਰ ਤੇ ਆਜ਼ਾਦ ਆਪਣੇ ਕੈਂਡੀਡੇਟ ਖੜਾਵਾਂਗੇ। ਕਹਿੰਦੇ ਅੰਨਾ ਵੰਡੇ ਸ਼੍ਰੇਣੀਆਂ ਮੁੜ ਮੁੜੇ ਆਪਣੀਆਂ, ਸਾਡੇ ਬਾਜ਼ੀਗਰ ਹੈ ਭਾਈਚਾਰੇ ਦੇ ਵਿੱਚੋਂ, ਇੱਕ ਮਾਲਵੇ ਦੇ ਵਿੱਚ ਇੱਕ ਡੇਟ ਦਿੱਤੀ ਕਾਂਗਰਸ ਨੇ, ਪਿਛਲੀ ਵਾਰ ਦੂਜੀ ਦੇ ਦਿੱਤੀ, ਆਮ ਆਦਮੀ ਨੇ ਇੱਕ ਡੇਟ ਦੇ ਦਿੱਤੀ, ਆਹ ਮਾਝਾ ਦੁਆਬਾ ਸਾਰਾ ਖਾਲੀ ਪਿਆ। ਹੋ ਰਹੀ ਹੈ ਸਮਾਜ ਦੇ ਵਿੱਚ ਜਿਹੜੇ ਅੜੇ ਹੋਏ ਕੰਮ ਨੇ,
ਜਾਂ ਜਿਹੜੇ ਸਾਡੇ ਪਤਵੰਤ ਸੱਜਣ ਨੇ ਉਹਨਾਂ ਦੀ ਪ੍ਰਸ਼ਾਸਨ ਦੇ ਵਿੱਚ ਕੋਈ ਸੁਣਵਾਈ ਨਹੀਂ। ਸਾਡੇ ਜਿਹੜੇ ਕਬਾੜ ਦਾ ਕੰਮ ਲੋਕ ਕਰਦੇ ਉਹਨਾਂ ਨਾਲ ਪੁਲਿਸ ਪ੍ਰਸ਼ਾਸਨ ਬਹੁਤ ਜ਼ਿਆਦਾ ਧੱਕਾ ਕਰਦੀ ਹੈ, ਇਹ ਕੰਮ ਬੰਦ ਕਰਵਾ ਰਹੀ ਹੈ। ਸੋ ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰ ਰਹੇ ਹਾਂ। ਸਰਕਾਰ ਦੇ ਨਾਲ ਸਾਡੀ ਲੜਾਈ ਹੈ, ਸਾਡੀ ਕਿਸੇ ਨਾਲ ਕੋਈ ਆਪਣੀ ਪਰਸਨਲ ਸਾਡੀ ਨਿੱਜੀ ਲੜਾਈ ਨਹੀਂ। ਸਰਕਾਰ ਸਾਡੇ ਕੰਮ ਕਰੇ, ਅਸੀਂ ਸਰਕਾਰ ਨਾਲ ਨਹੀਂ ਕਰਦੀ। ਸਾਡੇ ਕੋਲ ਝੰਡਾ ਵੀ ਆਪਣਾ, ਸਾਡੇ ਕੋਲ ਡੰਡਾ ਵੀ ਆਪਣਾ। ਅਸੀਂ ਝੰਡਾ ਲੈ ਕੇ ਡੰਡਾ ਲੈ ਕੇ ਸੜਕਾਂ ਦੇ ਉਤਰਾਂਗੇ, ਜਿਵੇਂ ਦੂਸਰੀਆਂ ਜੱਥੀਆਂ ਬੰਦੀਆਂ ਉਤਰੀਆਂ ਨੇ। ਕਾਇਦਰ ਦੇ ਪਰਚੇ ਬੋਲ ਸਾਨੂੰ ਸਰ ਸਾਡੇ ਵਾਸਤੇ ਜ਼ਿਲ੍ਹਾ ਭਰਨ, ਜੋ ਕਹਿਣਗੇ ਪਹਿਲਾਂ ਵੀ ਗ੍ਰਿਫਤਾਰੀਆਂ ਉਹਨਾਂ ਨੇ ਲੈਣੀਆਂ, ਜੋ ਕਹਿਣਗੇ ਅਸੀਂ ਉਹਦੇ ਵਾਸਤੇ ਤਿਆਰ ਹਾਂ। ਸਾਡੀਆਂ ਮੰਗਾਂ ਨੇ ਜਿਹੜੀਆਂ ਪੂਰੀਆਂ ਕੀਤੀਆਂ ਜਾਣ, ਇੰਨੀ ਕੁ ਬੇਨਤੀ ਪ੍ਰਵਾਨ ਕਰ ਹਾਂ। ਬੱਚਿਆਂ ਦੇ IAS ਤੇ PCS ਵਾਸਤੇ ਸਾਡੇ ਬੱਚਿਆਂ ਨੂੰ ਮੈਂ ਪਹਿਲਾਂ ਕਹਿ ਗਿਆ ਕਿ ਰਾਈਟ ਟੂ ਐਜੂਕੇਸ਼ਨ ਦੇ ਤਹਿਤ ਸਾਡੇ ਬੱਚਿਆਂ ਨੂੰ ਵਧੀਆ ਸਕੂਲਾਂ ਦੇ ਵਿੱਚ ਪੜ੍ਹਾਈ ਸਾਡੇ ਬੱਚੇ ਨਹੀਂ ਕਰ ਸਕੇ, ਭਾਵੇਂ ਸਾਡਾ ਆਰਥਿਕ ਪੱਖ ਸਰਾਉਗਾ, ਪਰ ਸਾਡੇ ਬੱਚਿਆਂ ਦੇ ਵਿੱਚ ਐਜੂਕੇਸ਼ਨ ਦੀ ਥੋੜ੍ਹੀ ਜਿਹੀ ਘਾਟ ਸੀ। ਹੁਣ ਅਸੀਂ ਸੰਘਰਸ਼ ਕਮੇਟੀ ਵੱਲੋਂ ਪੂਰੇ ਸਮਾਜ ਨੇ ਇਕੱਠੇ ਹੋ ਕੇ ਇੱਕ ਫੈਸਲਾ ਲਿਆ ਕਿ ਅਸੀਂ ਪੂਰੇ ਪੰਜਾਬ ਹਰਿਆਣਾ ਦੇ ਵਿੱਚ ਜਿੱਥੇ ਵੀ ਸਾਡਾ ਬਾਜੀਗਰ ਭਾਈਚਾਰਾ ਵਸਦਾ, ਚਾਹੇ ਪੰਜਾਬ, ਰਾਵੀ, ਕੜੀ, ਤੱਪੇ, ਸਾਡੇ ਵਰਗ ਬਣੇ ਹੋਏ ਆ, ਉਹ ਸਾਰੇ ਬੱਚਿਆਂ ਦਾ ਅਸੀਂ ਇੱਕ ਟੈਸਟ ਲਵਾਂਗੇ। ਉਹਨਾਂ ਦੇ ਵਿੱਚੋਂ ਜਿਹੜੇ ਬੱਚੇ ਰਿਜ਼ਰਵ ਕਰਨਗੇ, ਕੋਈ ਪਾਰਦਰਸ਼ੀ ਟੈਸਟ ਹੋਊਗਾ, ਕਿਸੇ ਨੇ ਕੋਈ ਸਿਫਾਰਸ਼ ਨਹੀਂ, ਉਹਨਾਂ ਦੇ ਵਿੱਚ 25-30 ਬੱਚਿਆਂ ਨੂੰ ਤਿਆਰੀ ਕਰਵਾਵਾਂਗੇ IAS ਤੇ PCS। ਉਹਦੇ ਵਾਸਤੇ ਅਸੀਂ ਲੋਕੇਸ਼ਨ ਵੀ ਦੇਖ ਰਹੇ ਹਾਂ, ਅਸੀਂ ਪ੍ਰਬੰਧ ਵੀ ਕਰ ਰਹੇ ਹਾਂ, ਅਤੇ ਅਸੀਂ 100 ਮੈਂਬਰੀ ਟੀਮ ਬਣਾ ਰਹੇ ਹਾਂ ਜਿਹੜੇ ਸਾਡੇ ਬੱਚਿਆਂ ਨੂੰ ਤਿਆਰੀ ਕਰਵਾ ਕੇ IAS ਤੇ PCS ਵੱਲ ਨੂੰ ਰੁਝਾਨ ਬਣਾਵਾਂਗੇ, ਅਤੇ ਦੂਸਰੇ ਜਿਹੜੇ ਪੋਲੀਟੀਕਲ ਲਾਈਨ 'ਚ ਜਾਣ ਵਾਲੇ ਉਹਨਾਂ ਨੂੰ ਪੋਲੀਟੀਕਲ ਲਾਈਨ ਦੇ ਵਿੱਚ ਵੀ ਭੇਜਾਂਗੇ, ਰਾਜਨੀਤੀ ਦੇ ਵਿੱਚ ਭੇਜਾਂਗੇ। ਬਿਲਕੁਲ ਜੀ, ਤੁਹਾਡੇ ਮਾਧਿਅਮ ਰਾਹੀਂ ਤੁਸੀਂ ਬਹੁਤ ਵਧੀਆ ਗੱਲ ਕੀਤੀ ਵੀਰ ਜੀ। ਜਿਹੜਾ ਬਜਟ ਪਾਸ ਹੋਇਆ ਉਹ ਬਜਟ ਪੇਸ਼ ਕਰਨ ਵਾਲਾ ਹਰਪਾਲ ਚੀਮਾ ਜੀ ਮੇਰੇ ਬਹੁਤ ਕਲੋਜ਼ ਮਿੱਤਰ ਵੀ ਨੇ, ਮੇਰੇ ਗੁਆਂਢ ਦੇ ਵਿੱਚੋਂ ਨੇ, ਪਰ ਐਸੀ ਸਮਾਜ ਵਾਸਤੇ ਉੱਥੇ ZER ਫਿਰ ਉਹੀ ਗੱਲਬਾਤ ਆਉਂਦੀ ਹੈ, ਕਹਿੰਦੇ ਅੰਨਾ ਵੰਡੇ ਸਰੀਰ ਨੇ ਮੁੜ ਮੁੜ ਆਪਣਿਆਂ ਨੂੰ ਜ਼ਿਮੀਦਾਰਾਂ ਵਾਸਤੇ ਬਹੁਤ ਰੱਖੀ ਆ, ਨਾ ਮਜ਼ਦੂਰਾਂ ਵਾਸਤੇ ਰੱਖੀ, ਨਾ ਕੋਈ ਸਕਿਊਰਟਰਾਂ ਵਾਸਤੇ ਰੱਖੀ, ਨਾ ਕਿ ਅਸੀਂ ਭਾਈਚਾਰੇ ਵਾਸਤੇ, ਮੁਕਤ ਜਾਤੀਆਂ ਵਾਸਤੇ ਤਾਂ ਰੱਖਿਆ ਹੀ ਨਹੀਂ। ਪਰ ਸਰਕਾਰ ਨੇ ਨਾਲ ਦੀ ਨਾਲ ਉਹਨੂੰ ਕੀਤਾ ਕਿ ਇੱਕ ਮੁਕਤ ਸਾਡੇ MLA ਨੇ ਕੁਲਵੰਤ ਸਿੰਘ ਜੀ, ਸਾਡੇ ਬਾਜੀਗਰ ਭਾਈਚਾਰੇ ਦਾ ਮਾਣ ਨੇ, ਇੱਕੋ ਇੱਕ MLA ਹੈ, ਉਹ ਪਹਿਲਾਂ MLA ਸੀ, ਉਹਨੂੰ ਮੁਕਤ ਜਾਤੀਆਂ ਦਾ ਚੱਕ ਕੇ ਪ੍ਰਧਾਨ ਲਾਤਾ। ਜੇ ਪ੍ਰਧਾਨ ਲਾਇਆ ਤਾਂ ਉਹਨੂੰ ਪਾਵਰ ਵੀ ਦਿਓ, ਜਿਹੜਾ ਸਾਡਾ 2% ਕੋਟਾ, ਜਿਹੜਾ 2% ਕੱਟਿਆ ਬਾਜੀਗਰ ਭਾਈਚਾਰੇ ਦਾ, ਮੁਕਤ ਜਾਤੀ ਤਾਂ ਹੀ ਵੱਖਰੀ ਗਿਣੀ ਜਾਊ ਨਾ, ਇੱਕ ਸਾਨੂੰ ਵੱਖਰੀ ਵਿਸ਼ੇਸ਼ ਸਹੂਲਤ ਵੀ ਹੋਵੇ। ਉਹ 2% ਕੋਟੇ ਦੀ ਸਹੂਲਤ ਸੀ, ਉਹ ਵੀ ਖਤਮ ਕਰ ਦਿੱਤੀ, ਤੇ ਫਿਰ ਪ੍ਰਧਾਨ ਕੀ ਕਹਦੀ। ਔਰ ਮੈਂ ਸਰਦਾਰ ਕੁਲਵੰਤ ਸਿੰਘ MLA ਨੂੰ ਬੇਨਤੀ ਕਰਦੀ ਚਾਹੁੰਦਾ, ਇਸ ਮਾਧ ਮੀਡੀਆ ਦੇ ਮਾਧਿਅਮ ਰਾਹੀਂ, ਅਗਰ ਤੁਸੀਂ ਸਾਡੀ ਆਵਾਜ਼ ਵਿਧਾਨ ਸਭਾ ਦੇ ਵਿੱਚ ਬੁਲੰਦ ਨਹੀਂ ਕਰਦੇ ਤਾਂ ਤੁਸੀਂ ਸਾਡੇ ਸੰਘਰਸ਼ ਕਮੇਟੀ ਦੇ ਵਿਰੋਧੀ ਹੋ, ਔਰ ਸੰਘਰਸ਼ ਕਮੇਟੀ ਤੁਹਾਡੇ ਵਿਰੁੱਧ ਵੀ ਖੜ ਕੇ ਆ ਕੇ ਪ੍ਰਚਾਰ ਕਰੂਗੀ, ਔਰ ਤੁਹਾਡੇ ਘਰ ਦਾ ਘਰਾਓ ਕਰਨ ਤੱਕ ਵੀ ਜਾਵਾਂਗੇ, ਅਸੀਂ ਆਪਣੀ ਹੱਕੀ ਮੰਗਾਂ ਨੇ ਜਿਹੜੀਆਂ ਉਹ ਪੂਰੀਆਂ ਕਰਵਾਵਾਂਗੇ। ਦੇਸ਼ ਦੇ ਵਰਗੀਆਂ ਸਭ ਸੂਜਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਡੇ ਸੂਬਾ ਪ੍ਰਧਾਨ ਸਰਦਾਰ ਬਰਿੰਦਰ ਸਿੰਘ ਨੇ ਇਹ ਕਿਹਾ ਹੈ, ਸਾਡੀਆਂ ਬਾਈਗਰ ਬਰਾਦਰੀ ਦੀਆਂ ਬਹੁਤ ਹੀ ਮੰਗਾਂ ਨੇ ਜਿਹੜੀ ਕੋਈ ਪੂਰੀ ਨਹੀਂ ਕਰਦੇ, 2% ਕੋਟਾ, ਜਿੱਦਾਂ ਕਿ ਸਾਡੀਆਂ ਹਰ ਤਰ੍ਹਾਂ ਦੀ ਮੰਗ, ਬੱਚਿਆਂ ਦੀ ਪੜ੍ਹਾਈ ਦੀ ਮੰਗ ਜਾਂ ਸਾਡੇ ਪਿੰਡਾਂ ਦੀ ਮੰਗ, ਕੋਈ ਮੰਗ ਪੂਰੀ ਨਹੀਂ ਹੋ ਰਹੀ। ਇਸ ਕਰਕੇ ਅੱਜ ਅਸੀਂ ਇਹ ਸੰਘਰਸ਼ ਕਮੇਟੀ ਇਕੱਠੀ ਕਰਕੇ ਅੱਗੇ ਤੋਂ ਅੱਗੇ ਅਸੀਂ ਸੰਘਰਸ਼ ਕਰਾਂਗੇ, ਆਪਣਾ ਹੱਕ ਲੈਣ ਵਾਸਤੇ ਅਸੀਂ ਜਿੱਥੇ ਵੀ ਜਾਣਾ ਪਿਆ ਅਸੀਂ ਜਾਵਾਂਗੇ। ਔਰ ਸਾਡੀ ਇਹ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਸਾਡੇ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਸਵੀਕਾਰ ਕੀਤਾ ਜਾਏ ਔਰ ਸਾਡਾ ਹੱਕ ਸਾਨੂੰ ਦਿੱਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਅਕਬਰਪੁਰ ਦੇ ਵਿੱਚ ਸਮੂਹ ਭਾਈਚਾਰੇ ਦੀ ਮੀਟਿੰਗ ਰੱਖੀ ਗਈ ਹੈ, ਉਹਦੇ ਵਿੱਚ ਸਾਡੇ ਮਾਨਯੋਗ ਸਾਡੇ ਸੂਬਾ ਪ੍ਰਧਾਨ ਡਾਕਟਰ ਬਲਵਿੰਦਰ ਸਿੰਘ ਜੀ ਅਲੀਪੁਰ ਔਰ ਸਰਦਾਰ ਲੋਹਾ ਸਿੰਘ ਜੀ ਜਿਹੜੇ ਮਾਝਾ ਦੁਆਬਾ ਦੇ ਪ੍ਰਧਾਨ ਨੇ, ਚੇਅਰਮੈਨ ਸਾਹਿਬ, ਉਹਨਾਂ ਦੀ ਜਦੋਂ ਜਹਿਦ ਦੇ ਕਾਰਨ ਉਹਨਾਂ ਦੇ ਨਾਲ ਰਲ ਕੇ ਅਸੀਂ ਇਹ ਮੀਟਿੰਗ ਰੱਖੀ ਹੈ।
ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਇਹਨਾਂ ਨੇ ਸਾਡੇ ਪਿੰਡ ਅਕਬਰਪੁਰ ਨੂੰ ਚੁਣਿਆ ਹੈ ਔਰ ਅਸੀਂ ਧੰਨਵਾਦੀ ਹਾਂ ਜਿੰਨੇ ਵੀ ਇੱਥੇ ਸਾਡੇ ਇਸ ਪਿੰਡ ਦੇ ਵਿੱਚ ਵੱਖ ਵੱਖ ਪਿੰਡਾਂ ਤੋਂ ਲੋਕ ਪਹੁੰਚੇ ਆ ਉਹਨਾਂ ਦਾ ਤਹਿ ਦਿਲ ਤੋਂ ਅਸੀਂ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਰ ਅੱਜ ਇਹ ਪਹਿਲੀ ਮੀਟਿੰਗ ਇੱਥੇ ਆਪਣੇ ਦੁਆਬੇ ਦੇ ਵਿੱਚ ਕੀਤੀ ਗਈ ਹੈ ਇਸ ਤੋਂ ਇਲਾਵਾ ਹੋਰ ਵੀ ਇਸ ਸੰਘਰਸ਼ ਨੂੰ ਵਧਾਇਆ ਜਾਵੇਗਾ ਔਰ ਵੱਖ ਵੱਖ ਪਿੰਡਾਂ ਨੂੰ ਨਾਲ ਜੋੜ ਕੇ ਹੋਰ ਵੱਡੇ ਵੱਡੇ ਸ਼ਹਿਰਾਂ 'ਚ ਆਪਾਂ ਮੀਟਿੰਗਾਂ ਕਰਾਂਗੇ ਔਰ ਆਪਣੇ ਭਾਈਚਾਰੇ ਨੂੰ ਅੱਗੇ ਲਿਜਾਵਾਂਗੇ ਸਰਕਾਰ ਤੋਂ ਸਾਡੇ ਪ੍ਰਧਾਨ ਜੀ ਸੂਬਾ ਪ੍ਰਧਾਨ ਸਾਡੇ ਅਲੀਪੁਰ ਜੀ ਨੇ ਦੱਸ ਦਿੱਤਾ ਹੈ ਜਿਵੇਂ ਕਿ ਸਾਡਾ 2% ਕੋਟਾ ਸੀਗਾ ਉਹ ਸਰਕਾਰ ਨੇ ਭਗਵੰਤ ਮਾਨ ਸਰਕਾਰ ਨੇ ਕੱਟ ਦਿੱਤਾ ਹੈ ਉਸ ਨੂੰ ਬਹਾਲ ਕਰਨ ਵਾਸਤੇ ਸਾਡੇ ਜਿਹੜੇ ਕੁਲਵੰਤ ਸਿੰਘ ਜੀ ਬਾਜੀਗਰ MLA ਜੋ ਬਣੇ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿਉਂਕਿ ਉਹਨਾਂ ਨੂੰ ਵਿਮੁਕਤ ਜਾਤੀਆਂ ਦਾ ਜੋ ਇਹ ਪ੍ਰਧਾਨ ਬਣਾਇਆ ਗਿਆ ਹੈ ਉਹ ਜਦੋਂ ਜਦ ਕਰਨ ਔਰ ਸਾਡਾ ਜੋ ਕੋਟਾ ਕੱਟਿਆ ਗਿਆ ਹੈ ਉਸ ਨੂੰ ਦੁਬਾਰਾ ਬਹਾਲ ਕਰਨ ਸੋ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਪਹਿਲਾਂ ਸਾਨੂੰ 2% ਕੋਟਾ ਮਿਲਦਾ ਸੀ ਜਦਕਿ 7.5% ਮਨਜ਼ੂਰ ਹੋਇਆ ਸੀ ਉਹਦੇ ਵਿੱਚੋਂ 2% ਸਰਕਾਰ ਨੇ ਦਿੱਤਾ ਪਰ ਹੁਣ ਸਾਡਾ 2% ਕੱਟ ਕੇ ਤੇ ਉਹ ਕਿਸ ਨੂੰ ਦਿੱਤਾ ਗਿਆ ਸਾਡੇ ਕੋਲੋਂ ਗਰੀਬਾਂ ਕੋਲੋਂ ਤਾਂ ਖੋਲਿਆ ਪਰ ਇਹ ਦਿੱਤਾ ਕਿਹਨੂੰ ਗਿਆ ਹੁਣ ਦੀ ਪਾਪੂਲੇਸ਼ਨ ਦੇ ਹਿਸਾਬ ਨਾਲ ਜਨਸੰਖਿਆ ਦੇ ਹਿਸਾਬ ਨਾਲ ਸਾਡਾ ਕਰੀਬ 10% ਕੋਟਾ ਬਣਦਾ ਜਦਕਿ ਸਾਨੂੰ 10% ਨਹੀਂ 2 ਵੀ ਸਾਡਾ ਕੱਟ ਲਿਆ ਗਿਆ ਅਸੀਂ ਇਹ ਪੰਜਾਬ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਸਾਡੇ ਨਾਲ ਇੰਨਾ ਧੱਕਾ ਨਾ ਕੀਤਾ ਜਾਵੇ ਸੋ ਬੇਨਤੀ ਆ ਪੰਜਾਬ ਸਰਕਾਰ ਨੂੰ ਕਿ ਸਾਨੂੰ 10% ਬਣਦਾ 10% ਦਿੱਤਾ ਜਾਵੇ ਜਦਕਿ 2% ਵੀ ਸਾਡਾ ਬੰਦ ਕਰ ਦਿੱਤਾ ਗਿਆ ਸੋ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਸਾਨੂੰ ਇਹ ਜਿਹੜਾ ਸਾਡਾ ਬਣਦਾ ਹੱਕ ਹੈ ਸਾਡਾ ਜੋ ਮੰਗ ਹੈ ਸਾਡੀ ਇਹ ਪੂਰੀ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ